ਤੁਹਾਡੇ ਸਾਰਿਆਂ ਦਾ ਹੈਡਲਾਈਨ ਕੈਨੇਡਾ ਦੀ ਇੱਕ ਹੋਰ ਖਾਸ ਪੇਸ਼ਕਸ਼ ਦੇ ਵਿੱਚ ਸਾਡੇ ਅੱਜ ਦੇ ਸਪੈਸ਼ਲ ਐਪੀਸੋਡ ਦੇ ਵਿੱਚ ਸਾਡੇ ਨਾਲ ਗੱਲਬਾਤ ਲਈ ਮੌਜੂਦ ਨੇ ਬ੍ਰੈਂਪਟਨ ਸਿਟੀ ਦੇ ਵਾਰਡ 9 ਐਂਡ 10 ਤੋਂ ਸਿਟੀ ਕਾਉਂਸਲਰ ਗੁਰਪ੍ਰੀਤ ਸਿੰਘ ਢਿੱਲੋਂ। ਸਤਿ ਸ਼੍ਰੀ ਅਕਾਲ ਪੀਟੀਸੀ ਦੇ ਵਿੱਚ ਤੁਹਾਡਾ ਬਹੁਤ-ਬਹੁਤ ਸਵਾਗਤ ਹੈ। ਥੈਂਕ ਯੂ ਜੀ। ਗੁਰਪ੍ਰੀਤ ਜੀ, ਤੁਹਾਡੇ ਤੋਂ ਅਸੀਂ ਜਾਣਨਾ ਚਾਹਾਂਗੇ ਪੋਲਿਟਿਕਸ ਵਿੱਚ ਆਉਣ ਦਾ ਸਬਬ ਕਿਸ ਤਰ੍ਹਾਂ ਬਣਿਆ? ਉਹ ਮੇਰਾ ਕੋਈ ਆਈਡੀਆ ਜਾਂ ਪਲਾਨ ਹੈ ਨਹੀਂ ਸੀ ਪੋਲਿਟਿਕਸ ਸੈਂਟਰ ਹੋਣ ਵਾਸਤੇ। ਜੋ ਮੈਂ ਦੇਖਿਆ ਸੀ ਜਿਹੜੇ ਹਾਲਾਤ ਸਨ ਉਸ ਟਾਈਮ ਤੇ ਅਬਾਊਟ 2013 to 2014 ਕੇ ਜੋ ਮੈਂ ਕਰਪਸ਼ਨ ਵੇਖਿਆ ਸੀਗਾ, ਜੋ ਸਕੈਂਡਲ ਸੀਗੇ, ਜੋ ਜਿਹੜੀ ਪੰਜਾਬੀ ਪੋਲਿਟਿਕਸ ਚੱਲਦੀ ਪਈ ਸੀਗੀ, ਤੇ ਮੈਂ ਖੁਦ ਦੇਖਿਆ ਆਪਣੇ ਲੀਡਰਸ ਨੂੰ ਉਹ ਸਾਨੂੰ ਚੰਗੀ ਤਰ੍ਹਾਂ ਰੈਪਰੈਜ਼ੈਂਟ ਨਹੀਂ ਸੀ ਕਰ ਰਹੇ, ਸਪੈਸ਼ਲੀ ਕਾਉਂਸਲ ਲੈਵਲ ਤੇ। ਸੋ ਇਸ ਕਰਕੇ ਮੈਂ ਐਂਟਰ ਹੋਇਆ ਸੀ ਪੋਲਿਟਿਕਸ ਦੇ ਵਿੱਚ। ਮੈਂ ਚਾਹੁੰਦਾ ਸੀ ਕਿ ਮੈਂ ਬ੍ਰਿੰਗ ਸਮ ਚੇਂਜ, bring new energy, new vision, ਤੇ ਇੱਕ ਮੈਂ ਆਵਾਜ਼ ਉਠਾਵਾਂ ਲੋਕਾਂ ਦੀ ਕਾਉਂਸਲ ਦੇ ਵਿੱਚ ਜਾ ਕੇ। ਸੋ that's the main reason I wanted to help, ਲੋਕਾਂ ਦੀ ਸੇਵਾ ਕਰਨੀ ਸੀ। that's the main reason. ਐਂਡ ਥੋੜਾ ਜਿਹਾ ਆਪਣੀ ਐਜੂਕੇਸ਼ਨ ਬਾਰੇ ਦੱਸੋਗੇ? ਤੁਸੀਂ ਆਪਣੀ ਐਜੂਕੇਸ਼ਨ ਕਿੱਥੋਂ ਕੀਤੀ ਐਂਡ ਕਿਸ ਸਬਜੈਕਟ ਦੇ ਵਿੱਚ did you study? Absolutely, I went to Ryerson and I studied business there, and then after that I was able to work at different jobs in my field as well. So I felt that helped me as a counsellor. So ਉਸ ਤੋਂ ਬਾਅਦ ਮੈਂ University of Toronto ਦੇ ਵਿੱਚ ਕੰਮ ਕੀਤਾ, ਉਸ ਤੋਂ ਬਾਅਦ ਫਿਰ Rogers ਦੇ ਵਿੱਚ ਕੰਮ ਕੀਤਾ ਸੀਗਾ, so as a business analyst. So I feel like ਜਿਹੜੇ skills ਮੈਂ acquire ਕੀਤੇ ਉੱਥੋਂ definitely they help me out here as well, because you're dealing with different budgets, you're dealing with people's the economy essentially, and you're dealing with helping people at home and to make ends meet. So that's a little bit of a background on me. ਤੁਸੀਂ ਆਪ ਇੱਕ ਇਮੀਗ੍ਰੈਂਟ ਫੈਮਿਲੀ ਦੇ ਵਿੱਚ ਜੋ ਹੈ ਬੌਰਨ ਹੋਏ ਹੋ, ਕਿਸ ਤਰ੍ਹਾਂ ਲੱਗਦਾ ਜਦੋਂ ਤੁਸੀਂ ਇੱਕ ਅਜਿਹੀ ਸਿਟੀ ਨੂੰ ਰਿਪਰੈਜ਼ੈਂਟ ਕਰਦੇ ਹੋ ਜੋ ਆਪ ਇਮੀਗ੍ਰੈਂਟਸ ਦੇ ਲਈ ਜੋ ਹੈ ਫੇਮਸ ਹੈਗੀ ਹੈ? ਔਰ ਖਾਸ ਕਰਕੇ ਜੇ ਅਸੀਂ ਬ੍ਰੈਂਪਟਨ ਦੀ ਗੱਲ ਕਰੀਏ, ਬ੍ਰੈਂਪਟਨ ਨੂੰ ਜੋ ਹੈ ਪੰਜਾਬੀਆਂ ਦਾ ਗੜ੍ਹ ਮੰਨਿਆ ਜਾਂਦਾ, ਕਿਸ ਤਰ੍ਹਾਂ ਲੱਗਦਾ ਜਦੋਂ ਤੁਸੀਂ ਬ੍ਰੈਂਪਟਨ ਨੂੰ ਜੋ ਹੈ ਸਿਟੀ ਕਾਉਂਸਲਰ ਵਜੋਂ ਰਿਪਰੈਜ਼ੈਂਟ ਕਰਦੇ ਹੋ? ਸੋ ਐਕਚੁਅਲੀ ਜਿਹੜੇ ਆਪਾਂ ਇੱਥੇ ਇਹ ਪੰਜਾਬੀਆਂ ਦਾ ਗੜ੍ਹ, lot of Bramptonians are ਆਪਣੇ ਜਿਹੜੇ ਸਾਊਥ ਏਸ਼ੀਅਨਸ ਮੋਸਟਲੀ ਜਿਹੜੇ ਆਪਣੇ ਪੰਜਾਬੀ ਕਲਚਰ ਤੋਂ ਨੇ, ਤੇ ਈਵਨ ਪੰਜਾਬ ਦੇ ਵਿੱਚ ਜਦੋਂ ਵੀ ਮੈਂ ਜਾਂਦਾ ਲੋਕਾਂ ਨੂੰ ਪਤਾ ਹੁੰਦਾ ਕਿ ਬ੍ਰੈਂਪਟਨ ਕਿੱਥੇ ਐਗਜ਼ੈਕਟਲੀ। ਸੋ ਆਮ ਵੈਰੀ ਪ੍ਰਾਊਡ, ਬਟ ਆਪ ਮੈਂ ਖੁਦ ਬੱਚਾ ਇਮੀਗ੍ਰੈਂਟਸ ਦਾ, ਮੈਂ ਇੱਥੋਂ ਦਾ ਬੋਰਨ ਹੈ, ਵਿੰਜ਼ਰ ਸ਼ਹਿਰ ਇੱਥੋਂ ontario ਦੇ ਵਿੱਚ ਉੱਥੋਂ ਦਾ ਬੋਰਨ ਹੈ, ਪਰ ਮੈਨੂੰ ਪਤਾ ਕਿ ਇਮੀਗ੍ਰੈਂਟਸ ਦੇ ਸਟਰਗਲਸ ਕੀ ਨੇ, ਕਿੰਨਾ ਔਖਾ ਹੁੰਦਾ ਇੱਥੇ ਆਣ ਕੇ ਨਵੀਂ ਲਾਈਫ ਸ਼ੁਰੂ ਕਰਨੀ, ਫੈਮਿਲੀ ਰੇਜ਼ ਕਰਨਾ, ਜੌਬਸ ਲੱਭਣੀ। ਕਈ ਵਾਰ ਇੱਥੇ ਆਉਂਦੇ ਆਪਣੇ ਇਮੀਗ੍ਰੈਂਟਸ ਇੱਥੇ ਆਉਂਦੇ ਨੇ ਤੇ ਉਹਨਾਂ ਦੀ ਜਿਹੜੀ ਐਜੂਕੇਸ਼ਨ ਹੈ ਇਟਸ ਨਾਟ ਅਪਰੂਵਡ ਹੇਅਰ ਐਜ਼ ਵੈਲ। ਸੋ ਕਾਫੀ ਸਟਰਗਲਸ ਨੇ, ਪਰ ਐਟ ਦ ਸੇਮ ਟਾਈਮ ਮੈਂ ਇਹ ਕਹਿ ਸਕਦਾ ਕਿ ਜਿਹੜਾ ਬ੍ਰੈਂਪਟਨ ਦੀ ਜਿਹੜੀ ਸਕਸੈਸ ਹੈ ਉਹ ਆਪਣੇ ਇਮੀਗ੍ਰੈਂਟਸ ਕਰਕੇ, ਕਿ ਇਮੀਗ੍ਰੈਂਟਸ ਨੇ ਕਾਫੀ ਹਾਰਡ ਵਰਕ ਕੀਤਾ। ਜਿਹੜਾ ਵੀ ਕੋਈ ਨਵੀਂ ਡਿਵੈਲਪਮੈਂਟ ਬਣਦੀ ਹੈ ਇੱਥੇ, ਹਾਊਸਿੰਗ ਡਿਵੈਲਪਮੈਂਟ, ਆਪਣੀ ਇਮੀਗ੍ਰੈਂਟਸ ਆਪਣੇ ਪੰਜਾਬੀ ਕਮਿਊਨਿਟੀ ਤੋਂ ਸਪੈਸ਼ਲੀ, ਦੇ ਆਰ ਦ ਵਨਸ ਬਾਇੰਗ ਇਟ। ਸੋ very successful, very hard-working community, but I'm proud that they chose Brampton as their home. ਜੀ ਐਬਸੋਲੂਟਲੀ। ਐਂਡ ਜਿਸ ਤਰ੍ਹਾਂ ਤੁਸੀਂ ਸਟਰਗਲ ਦੀ ਗੱਲ ਕੀਤੀ ਹੈ, ਤੁਹਾਡੇ ਤੋਂ ਜਾਣਨਾ ਚਾਹਾਂਗੇ ਤੁਹਾਡੇ ਹੁਣ ਤੱਕ ਦੇ ਸਫ਼ਰ ਦੇ ਵਿੱਚ ਤੁਸੀਂ ਕੀ ਕੁਝ ਫੇਸ ਕੀਤਾ ਐਂਡ ਤੁਹਾਡੀ ਆਪ ਦੀ ਜ਼ਿੰਦਗੀ ਦੇ ਵਿੱਚ ਕਿੰਨੀ ਕੁ ਸਟਰਗਲ ਸੀਗੀ? Well, absolutely. Like I said, ਮੇਰਾ ਜਨਮ ਵਿੰਜ਼ਰ ਦਾ, ਤੇ ਜਦੋਂ ਮੈਂ ਛੋਟਾ ਸੀਗਾ ਉਦੋਂ ਕਾਫੀ ਰੇਸਿਜ਼ਮ ਸੀ। ਮੰਮੀ ਡੈਡੀ ਹੁਣ ਉਹਨਾਂ ਨੇ ਦੋ ਜੌਬਸ ਕਰਨੀਆਂ ਹੁੰਦੀਆਂ ਸੀ ਉਹਨਾਂ ਨੇ, ਐਜ਼ ਅ ਸਿੱਖ ਸਪੈਸ਼ਲੀ ਮੇਰੇ ਕੇਸਾਧਾਰੀ ਸਿੱਖ ਸਪੈਸ਼ਲੀ ਮੇਰੇ ਵਾਸਤੇ ਹਾਰਡ ਸੀਗਾ, ਪਰ ਅਸੀਂ ਕਦੀ ਨਹੀਂ ਕਿਹਾ ਅਸੀਂ ਆਪਣੀ ਸਿੱਖੀ ਛੱਡਣੀ ਹੈ ਜਾਂ ਆਪਣੀ ਕਲਚਰ ਛੱਡਣਾ। we're proud Punjabi, proud Sikh, and so it was a struggle, but at the same time ਜਿਹੜੇ ਵੀ ਸਟਰਗਲ ਸਨ ਉਹਨਾਂ ਦੇ ਕਰਕੇ ਮੈਨੂੰ ਐਕਸਪੀਰੀਅੰਸ ਮਿਲਿਆ, ਮੈਨੂੰ ਐਜੂਕੇਸ਼ਨ, ਮੇਰੀ ਲਾਈਫ ਐਜੂਕੇਸ਼ਨ ਮਿਲੀ ਹੈ, and I learned how to be confident in myself as well. So at the same time, you see your parents struggling to pay bills in a new society, but they persevered. ਉਹਨਾਂ ਨੇ ਵੀ ਹਾਰਡ ਵਰਕ ਬਹੁਤ ਕੀਤਾ, and because of their sacrifices, ਉਹਨਾਂ ਦੀ sacrifices ਕਰਕੇ ਮੈਂ ਹੁਣ ਇੱਥੇ sitting next year as a city councillor. So ਉਹਨਾਂ ਦਾ ਬਹੁਤ ਧੰਨਵਾਦ, ਇਮੀਗ੍ਰੈਂਟਸ ਦਾ ਧੰਨਵਾਦ ਕਰਦਾ ਮੈਂ। ਬਿਲਕੁਲ। ਐਂਡ ਆਈ ਥਿੰਕ ਜਦੋਂ ਅਸੀਂ ਔਰ ਦਰਸ਼ਕ ਵੀ, ਜਿਵੇਂ ਸਾਡੇ ਦਰਸ਼ਕ ਵੀ, ਔਰ ਇਵਨ ਜਦੋਂ ਮੈਂ ਅਜਿਹੀਆਂ ਕਹਾਣੀਆਂ ਸੁਣਦੀ ਹਾਂ, ਅਸੀਂ ਸਟੋਰੀ ਸੁਣਦੇ ਹਾਂ, ਤਾਂ ਬਹੁਤ ਹੀ ਫਖਰ ਮਹਿਸੂਸ ਹੁੰਦਾ ਹੈ ਕਿ ਸਾਡੇ ਜਿਹੜੇ ਲੋਕੀ ਨੇ ਉਹਨਾਂ ਨੇ ਇੱਥੇ ਆ ਕੇ ਕਿੰਨੀ ਮਿਹਨਤ ਕੀਤੀ ਹੈ। ਔਰ ਅੱਜ ਜੇ ਅਸੀਂ ਦੇਖੀਏ, ਜੇ ਤੁਸੀਂ ਆਪਣੀ ਜੋ ਹੈ ਵਾਰਡ ਨੂੰ, ਆਪਣੀ ਸਿਟੀ ਨੂੰ ਰਿਪਰੈਜ਼ੈਂਟ ਕਰ ਰਹੇ ਹੋ, ਉਹ ਵੀ ਬਹੁਤ ਮਾਣ ਵਾਲੀ ਗੱਲ ਹੈਗੀ ਹੈ। ਪਰ ਜਾਣਨਾ ਚਾਹਾਂਗੇ, ਜਦੋਂ ਵੀ ਤੁਸੀਂ ਜੋ ਸਿਟੀ ਦੇ ਇਸ਼ੂਜ਼ ਤੁਸੀਂ ਡਿਸਕਸ ਕਰਦੇ ਹੋ ਸਿਟੀ ਹਾਲ ਦੇ ਵਿੱਚ ਜਾਂ ਮੀਟਿੰਗਸ ਦੇ ਵਿੱਚ, ਉਸ ਦੇ ਵਿੱਚ ਲੋਕਾਂ ਦਾ ਕੀ ਰਿਸਪੌਂਸ ਹੁੰਦਾ ਹੈ, ਜਾਂ ਕਹਿ ਸਕਦੇ ਆਪਣੀ ਕਮਿਊਨਿਟੀ ਦਾ ਕੀ ਰਿਸਪੌਂਸ ਹੁੰਦਾ ਹੈ? ਡੂ ਦੇ ਫੇਵਰ ਯੂ ਔਰ ਸਮਟਾਈਮਸ ਦੇ ਆਰ ਅਗੇਂਸਟ ਯੂ?
Oh, absolutely, they favor me. क्योंकि मैं हुण जिहड़े issues important ने लोकां वास्ते उन्हां नूं address करदा ते अपना personal कोई initiative है नहीं इच असी personal motivation है नहीं जो भी initiative जिहड़ी भी कोई गल लोकां दे benefit दे लोकां दे हक वास्ते ਉਹਦੇ ਤੇ ਮੈਂ ਗੱਲ ਕਰਦਾ and so whether it's saving taxes, creating jobs, bringing a university here ਹੁਣ ਤੱਕ ਲੋਕੀ ਕਾਫੀ ਸੈਟੀਸਫਾਈਡ ਨੇ ਕਿ ਗੁਰਪ੍ਰੀਤ ਲਈ ਤੂੰ ਬੋਲਦਾ ਤੈਨੂੰ ਲੈਂਗੁਏਜ ਆਉਂਦੀ ਹੈ you're born here ਤੂੰ ਪੰਜਾਬੀ ਚਲੋ it's not perfect but you can go there, you can speak English and you can represent not only Punjabis but all communities ਜੀ ਤੇ ਹੁਣ ਤੱਕ ਜੋ ਹੈ ਲੋਕੀ ਤੁਹਾਡੇ ਕੋਲ ਇਸ਼ੂਜ਼ ਲੈ ਕੇ ਆਏ ਨੇ ਬਿਕੋਜ਼ ਆਈ ਥਿੰਕ ਸਿਟੀ ਦੇ ਵਿੱਚ ਜੇ ਲੋਕਾਂ ਨੇ ਆਪਣੀ ਆਵਾਜ਼ ਪਹੁੰਚਾਉਣੀ ਹੈ ਤੇ ਇੱਕ ਸਿਟੀ ਕਾਉਂਸਲਰ ਜਾਂ ਕਹਿ ਸਕਦੇ ਹਾਂ ਰੀਜਨਲ ਕਾਉਂਸਲਰ ਹੁੰਦਾ ਜੋ ਸਿਟੀ ਹਾਲ ਦੇ ਵਿੱਚ ਸਿਟੀ ਗਵਰਨਮੈਂਟ ਦੇ ਕੋਲ ਉਹਨਾਂ ਦੀ ਆਵਾਜ਼ ਪਹੁੰਚਾਉਂਦਾ ਹੈ ਤੁਹਾਡੇ ਤੱਕ ਲੋਕੀ ਕਿਹੜੇ ਇਸ਼ੂਜ਼ ਲੈ ਕੇ ਆਏ ਨੇ ਉਹ ਐਬਸੋਲੂਟਲੀ ਸਾਡੀ ਜਦੋਂ ਪਿਛਲੀ ਇਲੈਕਸ਼ਨ ਹੋਈ ਸੀ 2014 ਦੇ ਵਿੱਚ well you have major issues like macro issues ਜਿਹੜੇ ਸਿਟੀ ਵਾਈਡ ਨੇ ਫਿਰ ਇੰਡੀਵਿਜੂਅਲ ਕਮਿਊਨਿਟੀ ਦੇ ਇਸ਼ੂਜ਼ ਵੀ ਨੇ ਪਰ ਜਿਹੜੇ ਮੇਨ ਸਿਟੀ ਵਾਈਡ ਇਸ਼ੂਜ਼ ਸਨ ਉਹ ਜੌਬ ਸੀਗੀਆਂ ਤੇ ਸਪੈਸ਼ਲੀ ਸਾਡੇ ਇਲਾਕੇ ਦੇ ਵਿੱਚ ਨਾਰਥ ਈਸਟ ਬ੍ਰੈਂਪਟਨ ਵਾਰਡ 9 and 10 ਉੱਥੇ ਘਰ ਉਹ ਬਣਾਏ ਗਏ ਉੱਥੇ ਕੋਈ ਇੰਡਸਟਰੀ ਕੋਈ ਜੌਬਸ ਹੈ ਨਹੀਂ ਸੀ ਤੇ ਉਹਨਾਂ ਦਾ ਹੱਲ ਲੱਭਿਆ ਕਿਉਂਕਿ ਪਿਛਲੇ ਸਾਲ ਮੈਂ ਇੱਕ ਮਤਾ ਪੇਸ਼ ਕੀਤਾ ਸੀ ਜਿੱਥੇ ਹੁਣ ਆਪਾਂ ਅਪ ਟੂ 25,000 ਹੋਰ ਜੌਬਸ ਐਡ ਕਰਨੀਆਂ ਬ੍ਰੈਂਪਟਨ ਦੇ ਵਿੱਚ ਰਾਈਟ ਨਾਓ 70% ਸਾਡੀ ਆਬਾਦੀ ਹੁਣ ਸਿਟੀ ਤੋਂ ਬਾਹਰ ਜਾਂਦੀ ਹੈ ਐਵਰੀਡੇ ਕੰਮ ਕਰਨ ਵਾਸਤੇ ਇਹਦੇ ਨਾਲ ਕੀ ਹੋਊਗਾ ਕਿ ਆਪਣੇ ਜਿਹੜੇ ਬੱਚੇ ਸਪੈਸ਼ਲੀ ਜਿਹੜੇ ਹੁਣ ਗ੍ਰੈਜੂਏਟ ਹੋਣਗੇ ਯੂਨੀਵਰਸਿਟੀ ਤੋਂ they can work here ਇੱਥੇ ਕੰਮ ਕਰ ਸਕਦੇ ਨੇ it'll save them a lot of time, give them more time with family, it'll lessen the traffic as well. ਤੇ ਨਾਲੇ ਜਿਹੜਾ ਟੈਕਸ ਦਾ ਬੇਸ ਹੈ ਉਹ ਵੀ ਥੋੜਾ ਜਿਹਾ ਬੈਲੈਂਸ ਹੋਊਗਾ ਕਿਉਂਕਿ ਬਿਜ਼ਨੈਸਸ ਜ਼ਿਆਦਾ ਟੈਕਸ ਪੇ ਕਰਦੇ so that's number one is opportunity. ਦੂਜਾ ਜਿਹੜਾ ਮੇਨ ਇਸ਼ੂ ਸੀਗਾ ਉਹ ਯੂਨੀਵਰਸਿਟੀ ਸਭ ਤੋਂ ਵੱਡਾ ਸ਼ਹਿਰ ਬਰੈਂਪਟਨ ਹੈ ਸਾਰੇ ਪੂਰੇ ਕੈਨੇਡਾ ਦੇ ਵਿੱਚ ਜਿਹਦੇ ਕੋਲ ਨਈ ਯੂਨੀਵਰਸਿਟੀ ਹੈਗੀ ਸੋ ਸਾਡੇ ਮੇਅਰ ਮੇਡਰ ਲਿੰਡਾ ਜੈਫਰੀ ਤੇ ਮੈਂ ਅਸੀਂ ਇੱਕ ਕਮੇਟੀ ਤੇ ਸੀਗੇ ਉਹਦਾ ਨਾਮ ਬਲੂ ਰਿਬਨ ਪੈਨਲ ਕਮੇਟੀ ਹੈ ਅਸੀਂ ਪ੍ਰੋਵਿੰਸ ਦੇ ਨਾਲ ਆਪਣੀ ਕਮਿਊਨਿਟੀ ਲੀਡਰਸ ਦੇ ਨਾਲ ਆਪਾਂ ਗੱਲ ਕਰਕੇ ਸਲਾਹ ਕਰਕੇ ਅਸੀਂ ਯੂਨੀਵਰਸਿਟੀ ਲਿਆਂਦੀ ਹੈ ਸੋ it's a big victory for the city of Brampton, big victory for the residents that are concerned about education. So ਇਹ ਦੂਜਾ ਇਸ਼ੂ ਸੀਗਾ I think ਜਿਹੜਾ ਮੇਨ ਤੀਜਾ ਇਸ਼ੂ ਸੀਗਾ ਇਲੈਕਸ਼ਨ ਦੇ ਵਿੱਚ ਲੋਕੀ ਐਕਚੁਅਲੀ ਟਾਇਰਡ ਹੋ ਗਏ ਸੀਗੇ ਕੈਨੇਡਾ ਆਣ ਕੇ ਅਜੇ ਵੀ ਪੰਜਾਬੀ ਸਟਾਈਲ ਇੰਡੀਅਨ ਸਟਾਈਲ ਪੋਲਿਟਿਕਸ ਚੱਲਦੀ ਸੀਗੀ ਉਹ ਕਹਿੰਦੇ ਸਨ ਕਿ ਗੁਰਪ੍ਰੀਤ ਗੋ ਟੂ ਕਾਉਂਸਲ ਜਾ ਕੇ ਸਾਡੇ ਵਾਸਤੇ ਬੋਲ ਸਾਡੀ ਆਵਾਜ਼ ਉਠਾ ਤੇ ਜਿਹੜੇ ਇਸ਼ੂਜ਼ ਨੇ ਉਸ ਬੇਸ ਤੇ ਗੱਲ ਕਰ ਜਾ ਕੇ we don't want gimmicks, we don't want tricks, we just want results ਕਿਉਂਕਿ ਇਹ ਸਾਡਾ ਬੱਚਿਆਂ ਦਾ ਫਿਊਚਰ ਦਾ ਇੱਕ ਸਵਾਲ we want to make sure they have university, they want to make sure that they have jobs, but we want to make sure that we have a city that's well served and led by good and honest leaders. ਐਬਸੋਲੂਟਲੀ ਗੁਰਪ੍ਰੀਤ ਜੀ ਅਸੀਂ ਤੁਹਾਡੇ ਤੋਂ ਜਾਣਨਾ ਚਾਹਾਂਗੇ ਸਿਟੀ ਇਸ਼ੂਜ਼ ਤੇ ਵੀ ਅਸੀਂ ਜ਼ਰੂਰ ਆਵਾਂਗੇ ਪਰ ਉਸ ਤੋਂ ਪਹਿਲਾਂ ਅਸੀਂ ਤੁਹਾਡੇ ਤੋਂ ਜਾਣਨਾ ਚਾਹਾਂਗੇ ਕਿ ਇੱਕ ਸਿਟੀ ਕਾਉਂਸਲਰ ਐਂਡ ਇੱਕ ਰੀਜਨਲ ਕਾਉਂਸਲਰ ਦੇ ਵਿੱਚ ਕਿੰਨਾ ਕੁ ਫਰਕ ਹੁੰਦਾ ਹੈ well ਰੀਜਨਲ ਕਾਉਂਸਲਰ ਦੋ ਕਾਉਂਸਲਰ ਤੇ ਬੈਂਦੇ ਨੇ ਤੇ ਸਿਟੀ ਇੱਕ ਦੇ ਵਿੱਚ ਸੋ ਮੈਂ ਸਿਟੀ ਕਾਉਂਸਲਰ ਆਈ ਸਿਟ ਇਨ ਦ ਸਿਟੀ ਆਫ ਬ੍ਰੈਂਪਟਨ ਪਰ ਸਾਡਾ ਇੱਥੇ ਡਿਸਟ੍ਰਿਕਟ ਰੀਜਨ ਉਹਦਾ ਨਾਮ ਪੀਲ ਰੀਜਨ ਹੈ ਜਿਹਦੇ ਵਿੱਚ 3 ਸ਼ਹਿਰ ਨੇ ਹਾਲਟਨ ਮਿਸਿਸਾਗਾ ਤੇ ਬ੍ਰੈਂਪਟਨ ਹਰ ਇੱਕ ਸ਼ਹਿਰ ਦਾ ਵੱਖਰਾ ਸਿਟੀ ਕਾਉਂਸਲ ਹੈ ਪਰ ਉਹਨਾਂ ਚੋਂ representatives regional council ਤੇ ਜਾਂਦੇ ਨੇ so ਮਤਲਬ ਕਿ split responsibilities ਨੇ so the region handles everybody's water, everybody's waste ਜਿਹੜੀ policing ਹੈ public health ਜਿਹੜੀ public housing ਹੈ regional roads ਵੀ ਹੈਗੇ ਨੇ ਉਹਨਾਂ ਦੀ ਡਿਊਟੀ ਹੈ ਤੇ city handles zoning, city planning, city parks, recreation and things of that nature as well so regional councillor they 2 jobs ne city councillor has 1 job that's more of a responsibility Absolutely. I guess so October 29 ਦੇ ਵਿੱਚ Brampton city ਦੇ elections ਹੋਣ ਜਾ ਰਹੇ ਨੇ any plan to go for regional councillor well October 2018 definitely ਹੁਣ regional council ਵਾਸਤੇ ਰਨ ਕਰਨਾ I think experience ਮੈਨੂੰ ਬਹੁਤ ਮਿਲ ਗਿਆ ਇੱਥੇ city level ਤੇ but I'm ready for the responsibility ਲੋਕਾਂ ਨੇ ਮੈਨੂੰ ਕਿਹਾ ਕਿ listen Gurpreet you need to take the next step because ਤੇਰੀ ਆਵਾਜ਼ regional council ਦੇ ਵਿੱਚ ਚਾਹੀਦੀ ਹੈ so I'm very honored, very humbled as well ਕਿ ਕਾਫੀ ਲੋਕਾਂ ਨੇ ਕਿਹਾ but it's a great responsibility but I'm ready for it Absolutely and we wish you all the best as well ਅਸੀਂ ਤੁਹਾਡੇ ਨਾਲ ਗੱਲਬਾਤ ਦਾ ਸਿਲਸਿਲਾ ਜਾਰੀ ਰੱਖਾਂਗੇ ਪਰ ਹੈਡਲਾਈਨ ਕੈਨੇਡਾ ਵਿੱਚ ਫਿਲਹਾਲ ਸਮਾਂ ਹੋ ਗਿਆ ਇੱਕ ਬ੍ਰੇਕ ਦਾ ਬ੍ਰੇਕ ਤੋਂ ਬਾਅਦ ਅਸੀਂ ਜਲਦ ਵਾਪਸ ਆਉਂਦੇ ਹਾਂ ਤੇ ਗੱਲਬਾਤ ਕਰਾਂਗੇ ਬ੍ਰੈਂਪਟਨ ਦੇ ਕੁਝ ਇਸ਼ੂ ਸੰਬੰਧੀ ब्रेक तो बाद ਤੁਹਾਡੇ ਸਾਰਿਆਂ ਦਾ ਇੱਕ ਵਾਰ ਫਿਰ ਤੋਂ ਸਵਾਗਤ ਹੈ ਗੱਲਬਾਤ ਚੱਲ ਰਹੀ ਹੈ ਬ੍ਰੈਂਪਟਨ ਸਿਟੀ ਦੇ ਵਾਰਡ 9 ਐਂਡ 10 ਤੋਂ ਸਿਟੀ ਕਾਉਂਸਲਰ ਗੁਰਪ੍ਰੀਤ ਸਿੰਘ ਢਿੱਲੋਂ ਦੇ ਨਾਲ
ਗੁਰਪ੍ਰੀਤ ਜੀ, ਜਿਸ ਤਰ੍ਹਾਂ ਅਸੀਂ ਕਿਹਾ ਸੀ ਅਸੀਂ ਬ੍ਰੈਂਪਟਨ ਇਸ਼ੂਜ਼ ਡਿਸਕਸ ਕਰਾਂਗੇ, ਜਾਨਣਾ ਚਾਹਾਂਗੇ ਹੁਣ ਬ੍ਰੈਂਪਟਨ ਯੂਨੀਵਰਸਿਟੀ ਜਿਹੜੀ ਆ ਰਹੀ ਹੈ ਉਹ ਕਿੰਨੇ ਟਾਈਮ ਤੱਕ ਜੋ ਹੈ ਫਾਈਨਲੀ ਬਣ ਕੇ ਤਿਆਰ ਹੋ ਜਾਏਗੀ ਐਂਡ ਵਾਂਸ ਇਟ ਇਜ਼ ਹੇਅਰ ਉਸ ਦਾ ਜਿਹੜਾ ਸਿਟੀ ਦੇ ਉੱਤੇ ਹੈਗਾ ਕੀ ਇੰਪੈਕਟ ਹੋਵੇਗਾ? ਉਹ ਐਬਸੋਲੂਟਲੀ ਸਾਨੂੰ ਅਪਰੂਵਲ ਮਿਲ ਗਈ ਹੈ। ਅਕਤੂਬਰ 2016 ਦੇ ਵਿੱਚ ਪ੍ਰੋਵਿੰਸ ਨੇ ਅਨਾਉਂਸ ਕੀਤਾ ਸੀ ਕਿ ਸਾਨੂੰ ਯੂਨੀਵਰਸਿਟੀ ਮਿਲਣੀ ਹੈ। ਲਾਈਕ ਆਈ ਸੈਡ ਦ ਲਾਰਜੈਸਟ ਯੂਨੀਵਰਸਿਟੀ, ਸਭ ਤੋਂ ਵੱਡਾ ਸ਼ਹਿਰ ਪੂਰੇ ਕੈਨੇਡਾ ਦੇ ਵਿੱਚ ਜਿਨ੍ਹਾਂ ਕੋਲ ਨਹੀਂ ਸੀ ਹੈਗੀ। ਸੋ ਫਿਰ ਉਹਨਾਂ ਨੇ ਮਾਰਚ 2017 ਦੇ ਵਿੱਚ ਪ੍ਰੋਵਿੰਸ ਨੇ ਅਨਾਉਂਸ ਕੀਤਾ ਸੀ ਕਿ ਰਾਇਰਸਨ ਆਉਣੀ ਹੈ ਇੱਥੇ। ਇਟਸ ਵੈਰੀ ਰਿਸਪੈਕਟੇਬਲ, ਵੈਰੀ ਰਿਪਿਊਟੇਬਲ ਯੂਨੀਵਰਸਿਟੀ ਐਜ਼ ਵੈਲ। ਐਂਡ ਸੋ ਸਾਨੂੰ ਹੁਣ ਕਾਫੀ ਲੋਕੀ ਪੁੱਛਦੇ ਨੇ ਕਿ ਲੋਕੇਸ਼ਨ ਕਿੱਥੇ ਹੋਣੀ ਹੈ। We're going to find out in the fall time, maybe October, November tak. But main thing is sanu mil gayi. It's a very, very big thing for Brampton. Jehda economic impact hai bahut vadda hona, hundreds of millions of dollars. It's going to make a difference. It's going to create jobs. It's going to create opportunities. Asi chahne ke jehda downtown Brampton, especially ek research and life science hub howe. So we want to make sure that companies from all around the world come here and jehde apne ਮੈਡੀਕਲ ਫੀਲਡ ਦੇ ਵਿੱਚ ਜਾਂ ਹੈਲਥ ਐਂਡ ਲਾਈਫ ਸਾਇੰਸਿਸ ਦੇ ਜਿਹੜੇ ਆਪਣੇ ਬੱਚੇ ਪੜ੍ਹਦੇ ਨੇ ਉਸ ਫੀਲਡਸ ਦੇ ਵਿੱਚ ਉਹ ਇੱਥੇ ਆਉਣ, ਪੜ੍ਹਾਈ ਵੀ ਕਰਨ, ਇੱਥੇ ਜੌਬਸ ਵੀ ਕਰਨ। ਸੋ economic impact, social impact, educational impact. It's going to have an impact on traffic. Traffic we ਘਟੂਗੀ. A lot of kids, all of our kids actually leave the city right now. So we're going to make sure that we keep them here. It's a win-win situation in all ways. And I think Brampton ਦੇ ਵਿੱਚ youth population ਵੀ ਕਾਫੀ ਜ਼ਿਆਦਾ ਹੈਗੀ ਹੈ। Yes, absolutely. ਸਾਡੀ ਬਹੁਤ ਵੱਡੀ youth population ਹੈ. We have the youngest population overall median age in all of Canada as well. So it's well deserved. It's a little bit late in getting it, but I'm very excited, and our children are especially excited as well. Another issue I would like to discuss is LRT project. ਉਸ ਲਈ ਜੋ ਹੈ ਤੁਹਾਨੂੰ Mississauga and Brampton $1.6 billion ਦੀ funding ਦਿੱਤੀ ਗਈ ਸੀ। What's the update on that project? Well, absolutely. Just for our viewers at home, ਜਿਹੜੀ LRT ਉਹਦਾ ਮਤਲਬ ਕਿ light rail train. So main street ਤੇ ਇੱਕ ਗੱਡੀ ਆਉਣੀ ਸੀਗੀ, ਰੇਲ ਗੱਡੀ। It's $1.6 billion ਕਿ ਚੌਥਾ ਹਿੱਸਾ ਬ੍ਰੈਂਪਟਨ ਨੂੰ ਮਿਲਣਾ ਸੀਗਾ ਕਿ ਚੌਥਾ ਹਿੱਸਾ ਇੱਕ ਲਾਈਨ ਦੀ ਇੱਕ ਬ੍ਰੈਂਪਟਨ ਦੇ ਵਿੱਚ ਸੀਗੀ। ਪਰ ਪ੍ਰੋਬਲਮ ਇਹ ਕਿ ਜਿਹੜਾ $400 million ਸਾਨੂੰ ਮਿਲਣਾ ਸੀਗਾ, we're only going to get $200 million ਬੇਸਿਕ ਅਸੀਂ ਵਾਪਸ ਦੇ ਦਿੱਤਾ ਸੀਗਾ ਕਿਉਂਕਿ ਇਸ ਕਾਉਂਸਲ ਨੇ ਸਟੀਲਸ ਤੋਂ ਨਾਰਥ ਰਿਜੈਕਟ ਕਰ ਦਿੱਤਾ ਸੀਗਾ। ਸੋ ਦੇ ਬੇਸਿਕਲੀ ਸਟਾਪ ਇਟ ਹਾਫਵੇ। ਉਹ ਕਹਿੰਦੇ ਕਿ ਡਾਊਨਟਾਊਨ ਦੇ ਵਿੱਚ ਨਹੀਂ ਹੋਣੀ ਚਾਹੀਦੀ। ਸੋ ਕੀ ਹੋਣਾ ਕਿ ਹੁਣ it's going to be extra cost to the city, about $20 million extra ਸਾਡੇ ਆਪਣੀ ਜੇਬ ਚੋਂ ਬਾਕੀ ਦੇ ਜਿਹੜੀਆਂ ਸਟੱਡੀਜ਼ ਉਹ ਕਰਨ ਵਾਸਤੇ ਜਿਹੜੇ ਹੋਰ ਐਨਹਾਂਸਮੈਂਟਸ ਹੋਣ ਵਾਲੀਆਂ ਨੇ। ਸੋ it's not good news. It's good news that we're getting LRT, but ਪੂਰੀ ਲਾਈਨ ਨਹੀਂ ਮਿਲਣੀ ਸਾਨੂੰ। ਤਾਂ I think ਜਿਹੜੇ ਕਾਉਂਸਲਰਸ ਜਿਨ੍ਹਾਂ ਨੇ ਰਿਜੈਕਟ ਕੀਤਾ ਸੀਗਾ, they're just they're costing taxpayers even more. ਸਾਡਾ ਟਾਈਮ ਵੀ ਵੇਸਟ ਕਰ ਰਹੇ ਨੇ, ਸਾਡੇ ਪੈਸੇ ਵੀ ਵੇਸਟ ਕਰ ਰਹੇ ਨੇ। And hopefully that down the road, maybe even the next election, ਜਿਹੜੇ ਵੀ provincial government ਆਊਗੀ, hopefully ਉਹਨਾਂ ਦੇ ਨਾਲ ਫਿਰ ਦੁਬਾਰਾ ਆਪਾਂ renegotiate ਕਰਕੇ ਸਾਨੂੰ ਫਿਰ ਉਹਨਾਂ ਕੋਲ ਰਿਕੁਐਸਟ ਕਰ ਸਕਦੇ ਕਿ ਸਾਨੂੰ ਫਿਰ ਮੌਕਾ ਦੇਣ to give us the funding as well. But ਜਿਹੜੀ transit Jasleen, it's extremely important. ਦੇਖੋ ਕਿਸੇ ਨੇ downtown ਜਾਣਾ ਹੋਵੇ, they can just come here, hop on the train, do a connection, they can go to downtown Toronto, Hamilton ਵੀ ਜਾਣਾ, they can go anywhere in the GTA. ਕਿ province ਦਾ main goal ਸੀਗਾ ਕਿ regional connectivity ਹੋਵੇ। There's 6-7 million people in the greater Toronto area. ਅਸੀਂ ਚਾਹੁੰਦੇ ਕਿ ਲੋਕੀ ਜਿਹੜੇ ਬਾਹਰ ਵੀ ਰਹਿੰਦੇ ਨੇ, ਪਿਕਰਿੰਗ ਜਾਂ Durham region ਦੇ ਵਿੱਚ, ਉਹ ਇੱਥੇ ਆਉਣ, sit in our restaurants, see, tour Brampton, see some of our sites and just experience what our city's all about. But unfortunate situation, but going forward, we're going to try our best. I know Councillor Martin Medeiros and Mayor Linda Jeffrey, we're all working very hard to make sure that we get the opportunity again. Absolutely, and even I'm thinking the same, because I think this is the issue which really needs to be solved, and it is very important to get LRT in Brampton, and we look forward to it absolutely. And ਤੁਹਾਡੇ ਤੋਂ ਜਾਨਣਾ ਚਾਹਾਂਗੇ ਗੁਰਪ੍ਰੀਤ ਜੀ, ਜਿਸ ਤਰ੍ਹਾਂ ਰੀਸੈਂਟਲੀ ਇੱਕ ਸਿਟੀ ਹਾਲ ਦੇ ਵਿੱਚ ਹੋਰ ਇਸ਼ੂ ਸੀਗਾ, ਬੋਨਸ ਇਸ਼ੂ, ਜੋ ਆਡਿਟ ਰਿਪੋਰਟ ਹੋਈ ਸੀਗੀ ਉਸ ਵਿੱਚ ਆਇਆ ਸੀਗਾ, ਬਟ ਵਾਟਸ ਦੀ ਅਪਡੇਟ ਔਨ ਇਟ ਨਾਓ? ਉਹ ਗੱਲ ਹੁਣ ਤੱਕ ਇਨਵੈਸਟੀਗੇਸ਼ਨ ਜਿਹੜੀ ਹੈਗੀ ਉਹ ਕਿੱਥੇ ਤੱਕ ਪਹੁੰਚੀ ਹੈ? I think so basically ਕੀ ਹੋਇਆ ਕਿ ਸਟਾਫ ਆਪਣੇ ਆਪ ਨੂੰ ਸੀਕ੍ਰੇਟ ਬੋਨਸਿਸ ਦਿੰਦੀ ਸੀਗੀ 2014 ਤੱਕ। ਸੋ ਫਰਮ 2009 to 2014 ਸਿਰਫ ਇੱਕ ਡਿਪਾਰਟਮੈਂਟ ਚੋਂ ਇਹਨਾਂ ਨੂੰ ਪਤਾ ਲੱਗਾ ਥਰੂ ਐਨ ਆਡਿਟ ਇਨਵੈਸਟੀਗੇਸ਼ਨ ਤੋਂ ਬਾਅਦ ਕਿ $1.25 million ਦੇ ਬੋਨਸਿਸ ਦਿੱਤੇ ਗਏ ਹਨ ਸੀਕ੍ਰੇਟਲੀ ਸਟਾਫ ਨੂੰ। ਸੋ ਤੇ ਇਹਦੇ ਨਾਲ ਬੇਸਿਕਲੀ ਉਦੋਂ ਦਾ ਇੱਕ ਕਲਚਰ ਸੀਗਾ ਇੱਥੇ। ਸਾਡੀ ਜਿਹੜੀ ਕਾਉਂਸਲ ਸੀਗੀ
ਉਹਨਾਂ ਨੇ ਕਾਫੀ ਮਿਸਯੂਜ਼ ਤੇ ਅਬਿਊਜ਼ ਕੀਤਾ ਟੈਕਸ ਪੇਅਰ ਦੇ ਪੈਸੇ ਨੂੰ ਤੇ ਉਹ ਕ੍ਰਿਮੀਨਲ ਇਨਵੈਸਟੀਗੇਸ਼ਨ ਦੇ ਅੰਡਰ ਵੀ ਸਨ ਉਹਨਾਂ ਤੇ ਚਾਰजेस ਨਹੀਂ ਸੀ ਲੱਗੇ ਕਿਉਂਕਿ ਉਹਨਾਂ ਨੇ ਇੱਕ ਸਪੈਂਡਿੰਗ ਸਿਸਟਮ ਇਦਾਂ ਦਾ ਬਣਾਇਆ ਸੀ that you really can't say anything. So this term of council 2014 ਤੋਂ ਬਾਅਦ ਅਸੀਂ ਨਵੀਂ ਸਪੈਂਡਿੰਗ ਜਿਹੜਾ ਸਿਸਟਮ ਹੈ we started a new one. So ਜਿਹੜਾ ਵੀ ਕੋਈ ਪੈਸਾ ਖਰਚਣਾ ਆਪਾਂ ਅਪਰੂਵਲ ਸਾਨੂੰ ਲੈਣੀ ਪੈਂਦੀ. So we got to make sure ਜਿਹੜਾ ਟੈਕਸ ਪੇਅਰ ਦਾ ਮਨੀ ਹੈ ਉਹ ਇੱਕ ਸੇਫ ਸਿਸਟਮ ਦੇ ਨਾਲ ਯੂਜ਼ ਕਰਨਾ. So ਜਦੋਂ ਸਾਨੂੰ ਪਤਾ ਲੱਗਾ ਕਿ ਉਹਨਾਂ ਨੇ ਸਟਾਫ ਨੇ ਹੁਣ ਪੈਸੇ ਨੇ ਅਬਿਊਜ਼ ਕੀਤਾ ਮੈਂ ਤੇ ਜਿਹੜੇ ਮਾਰਟਨ ਮਡੀਰੋਸ ਨੇ ਸਾਡੇ ਰੀਜਨਲ ਕਾਉਂਸਲਰ ਇੱਥੋਂ ਦੇ ਅਸੀਂ ਪੁਲਿਸ ਇਨਵੈਸਟੀਗੇਸ਼ਨ ਰਿਕੁਐਸਟ ਕੀਤੀ ਸੀਗੀ. ਵੀ ਵਾਂਟ ਟੂ ਮੇਕ ਸ਼ੋਰ that nobody is doing anything illegal. ਸਾਨੂੰ ਇੰਨਾ ਪਤਾ ਕਿ 167 employees ਨੂੰ ਇਹ ਪੈਸੇ ਮਿਲੇ ਸਨ ਪਰ ਅਸੀਂ ਇਹ ਪਤਾ ਕਰਨਾ ਚਾਹੁੰਦੇ ਹਾਂ ਕਿ ਅਪਰੂਵ ਕਿਹਨੇ ਕੀਤਾ ਸੀ ਤੇ what are the names of the individual peoples as well. ਕਿਉਂਕਿ ਹੁਣ ਆਪਣੇ ਜਿਹੜੇ ਬ੍ਰੈਂਪਟਨ ਦੇ residents ਨੇ ਤੇ hard working, they go to work, they pay the bills, ਕਦੀ ਲੇਟ ਨਹੀਂ ਹੁੰਦੇ ਟੈਕਸ ਪੇ ਕਰਦਿਆਂ ਨੂੰ. So if we're misusing their tax money, we have to show to them ਕਿ ਅਸੀਂ accountable ਹਾਂ, that we're making sure we take care of their money. If anybody abuses it, we're going to go to the police. And I think ਜਿਹੜੇ ਦਰਸ਼ਕ ਸਾਨੂੰ ਸੁਣ ਰਹੇ ਹੋਣਗੇ ਉਹਨਾਂ ਦੀ ਵੀ ਇਹੀ ਕਹਿਣਾ ਹੋਏਗਾ ਕਿ ਜਿਹੜੇ 5 years of secret bonus is totally unacceptable and unfair. Right. So ਅਸੀਂ ਇਹ ਵੀ ਉਹਨਾਂ ਨੂੰ ਰਿਕੁਐਸਟ ਕੀਤੀ ਪੁਲਿਸ ਵਾਲਿਆਂ ਨੂੰ ਕਿ listen, find out if there's other years. ਬਾਕੀ ਜਿਹੜੇ ਡਿਪਾਰਟਮੈਂਟਸ ਉਹਨਾਂ ਨੂੰ ਵੀ ਚੈੱਕ ਕਰੋ. We want a full review of everything. ਜੀ ਐਂਡ ਗੁਰਪ੍ਰੀਤ ਜੀ ਵੀ ਹੈਵ ਆਲਸੋ ਹਰਡ ਕਿ ਲੋਕਾਂ ਦਾ ਕਹਿਣਾ ਹੈ ਕਿ ਸਿਟੀ ਹਾਲ ਦੇ ਵਿੱਚ ਜਿਹੜੀ ਰਿਪਰੈਜ਼ੈਂਟੇਸ਼ਨ ਹੈਗੀ ਹੈ that is not fair. So what's your opinion on it? Well, absolutely. ਜਦੋਂ ਅਸੀਂ representation ਬਾਰੇ ਗੱਲ ਕਰਦੇ basically what we mean is that ਹਰ ਇੱਕ ਕਮਿਊਨਿਟੀ represented ਨਹੀਂਗੀ ਸਿਟੀ ਹਾਲ ਦੇ ਵਿੱਚ. ਜਦੋਂ ਅਸੀਂ ਪਹਿਲੇ ਫਲੋਰ 'ਚ ਜਾਂਦੇ ਹਾਂ ਆਪਾਂ ਦੇਖਦੇ ਕਿ ਕਾਫੀ ਡਾਈਵਰਸ ਹੈ ਪਰ as we go higher, literally up the floors of City Hall, but as we go higher in staff to senior levels, usually ਸਾਰੀਆਂ communities represented ਨਹੀਂ ਗਏ. ਇਕੱਲੀ ਪੰਜਾਬੀ community ਨਹੀਂ, all the different communities in Brampton. ਤੇ ਜਦੋਂ representation ਹੁੰਦੀ ਹੈ ਤਾਂ ਮਤਲਬ ਕਿ ਸਾਰਿਆਂ ਦੀ ਆਵਾਜ਼ basically is said in City Hall. Everybody has a fair opportunity to have their voice heard. ਤੇ ਕਈ ਹਰ ਇੱਕ community ਦੇ issues different ਨੇ. ਜਿੱਦਾਂ ਹੁਣ ਪੰਜਾਬੀ community has its own issues, maybe Pakistani or Somalian or maybe the Portuguese have their own issues, right? And so ਲੋਕਾਂ ਨੂੰ ਸਰਵ ਕਰਨ ਵਾਸਤੇ ਸਾਨੂੰ community ਜਾਣਨੀ ਚਾਹੀਦੀ ਹੈ but sometimes I see that we're not where we need to be. So ਮੈਂ ਤੁਹਾਨੂੰ ਐਗਜ਼ਾਮਪਲ ਦਿੰਦਾ ਇੱਕ ਹਰ ਸਾਲ ਮੈਂ ਪਾਰਕਾਂ ਦੇ ਵਿੱਚ ਜਾਂਦਾ 40 ਪਾਰਕ ਸਾਡੇ ਹੈਗੇ ਨੇ ਵਾਰਡ 9 ਅਤੇ 10 ਦੇ ਵਿੱਚ ਤੇ ਅਸੀਂ ਇੱਕ ਪਾਰਕ ਟੂ ਕਰਦੇ ਜਿੱਥੇ ਆਪਾਂ ਲੋਕਾਂ ਕੋਲ ਜਾਂਦੇ ਹਾਂ ਉਹਨਾਂ ਦੀਆਂ ਜਿਹੜੀਆਂ ਪ੍ਰੋਬਲਮਸ ਨੇ ਉਹ ਆਪਾਂ ਸੁਣਦੇ ਹਾਂ. ਸੋ ਆਪਣੇ ਜਿਹੜੀ ਪੰਜਾਬੀ ਕਮਿਊਨਿਟੀ ਹੈ ਬਾਰ-ਬਾਰ ਉਹ ਰਿਜੈਕਟ ਹੁੰਦੇ ਸੀਗੇ ਉਹ ਬੈਂਚਾਂ ਮੰਗਦੇ ਸੀਗੇ ਜਾਂ ਸ਼ੇਡ ਸ਼ੈਲਟਰਸ ਜਾਂ ਮਾੜੀ ਮੋਟੀਆਂ ਚੀਜ਼ਾਂ ਚਾਹੀਦੀਆਂ ਸੀਗੀਆਂ ਉਹਨਾਂ ਨੂੰ. ਦੇ kept getting rejected by staff ਕਿਉਂਕਿ ਸਟਾਫ ਨੂੰ ਪਤਾ ਨਹੀਂ ਸੀ ਕਿ ਕੌਣ ਬੈਂਦਾ ਹੈ ਤੇ ਡੈਮੋਗ੍ਰਾਫਿਕਸ ਕੀ ਨੇ, ਪਾਪੂਲੇਸ਼ਨ ਕਿਹੜੀ, ਇਹਨਾਂ ਦੀ ਏਜ ਕੀ ਹੈ, ਇਹਨਾਂ ਦੇ ਨੀਡਸ ਕੀ ਨੇ. ਸੋ ਜਦੋਂ ਮੈਂ ਸਟਾਫ ਨੂੰ ਲੈ ਕੇ ਗਿਆ ਸੀਗਾ ਉੱਥੇ ਫਿਰ ਉਹਨਾਂ ਨੂੰ ਪਤਾ ਲੱਗਾ ਸੀ ਕਿ what they actually need some stuff. ਫਿਰ ਉਹ ਹਾਂ ਕਰ ਦਿੰਦੇ ਸਨ. The point is this, ਜਦੋਂ ਜਿਹੜੀ ਸਟਾਫ ਜਦੋਂ ਉਹਨਾਂ ਨੂੰ ਪਤਾ ਹੁੰਦਾ ਕਿ ਸਾਡੇ ਰੈਜ਼ੀਡੈਂਟਸ ਕੌਣ ਨੇ, what their needs are, problems are ਕਿਹੜੀਆਂ ਨੇ ਤੇ ਜਦੋਂ ਉਹਨਾਂ ਕੋਲ ਇੱਕ ਓਪਨ ਡਾਇalogue ਹੁੰਦਾ, an opportunity for open dialogue or open communication ਹੁੰਦਾ, then we can truly serve our residents the best. Jeda Brampton, it's one of the most diverse cities in all the world. 209 languages spoken here, hundreds of different cultures, many different religions, and that's the beauty of Brampton. But we have to make sure that we're listening to them and that we know who they are and that those same people, Bramptonians, are also working in City Hall. Absolutely, and we see that, and ਅਸੀਂ ਵੀ ਇਹ ਉਮੀਦ ਕਰਦੇ ਹਾਂ ਕਿ ਜਿਹੜੇ ਵੀ ਛੋਟੇ-ਮੋਟੇ ਇਸ਼ੂਜ਼ ਹੈਗੇ ਨੇ ਉਹ ਡੈਫੀਨਿਟਲੀ ਜਲਦੀ ਤੋਂ ਜਲਦੀ ਸੋਲਵ ਹੋ ਜਾਣ. ਐਂਡ ਗੁਰਪ੍ਰੀਤ ਜੀ, ਥੈਂਕ ਯੂ ਸੋ ਮਚ ਫॉर ਜੁਆਇਨਿੰਗ ਅਸ. ਇਟ ਵਾਸ ਰੀਅਲੀ ਅ ਪਲੇਜ਼ਰ ਟੂ ਇੰਟਰਵਿਊ ਯੂ. ਥੈਂਕ ਯੂ. ਹੈਡਲਾਈਨ ਕੈਨੇਡਾ ਵਿੱਚ ਇਹ ਸੀ ਸਾਡੀ ਅੱਜ ਦੀ ਖਾਸ ਪੇਸ਼ਕਸ਼. ਉਮੀਦ ਕਰਦੇ ਹਾਂ ਤੁਹਾਨੂੰ ਸਾਡੀ ਅੱਜ ਦੀ ਇਹ ਗੱਲਬਾਤ ਪਸੰਦ ਆਈ ਹੋਵੇਗੀ. ਅਗਲੇ ਹਫਤੇ ਅਸੀਂ ਮੁੜ ਤੋਂ ਹਾਜ਼ਰ ਹੋਵਾਂਗੇ ਇੱਕ ਨਵੇਂ ਮੁੱਦੇ ਦੇ ਨਾਲ ਅਤੇ ਕੁਝ ਹੋਰ ਮਹਿਮਾਨਾਂ ਦੇ ਨਾਲ. ਉਦੋਂ ਤੱਕ ਮੈਨੂੰ ਦਿਓ ਇਜਾਜ਼ਤ. ਧੰਨਵਾਦ.